ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਹੋ? ਸਵਾਗਤ ਹੈ ਜੀ ਤੁਹਾਡਾ ਆਪਣੇ ਜਤਨ ਭਵਨ ਸਟੱਡ ਫਾਰਮ 'ਤੇ। ਅਤੇ ਦੋਸਤੋ, ਪਹੁੰਚ ਗਏ ਜੀ ਆਪਾਂ ਤੁੰਗ ਵਾਲੀ। ਇੱਥੇ ਲੱਗਦੀ ਹੈ ਜੀ ਬੱਕਰੀਆਂ ਦੀ ਮੰਡੀ ਤੁੰਗ ਵਾਲੀ। ਬਹੁਤ ਵਧੀਆ ਇਹ ਮੇਲਾ ਲੱਗਦਾ ਗਾ, ਜੋ ਵੀ ਬਹੁਤ ਭਾਰੀ ਲੱਗਦੀ ਹੈ ਮੰਡੀ, ਬਹੁਤ ਭਾਰੀ ਆ। ਆਪਾਂ ਤਾਂ ਦੇਖ ਕੇ, ਮੈਂ ਤਾਂ ਕਹਿ੆ਦਾ ਛੋਟੀ ਮੋਟੀ ਹੋਣੀ ਨਹੀਂ, ਸਭ ਤੋਂ ਇੰਡੀਆ ਦੀ ਸਭ ਤੋਂ ਮੰਡੀਆਂ 'ਚੋਂ ਸਭ ਤੋਂ ਵੱਡੀ ਮੰਡੀ ਹੈ ਜੀ ਇਹ ਬੱਕਰੀਆਂ ਦੀ। ਅਤੇ ਬਾਕੀ ਤੁਹਾਨੂੰ ਜਾ ਕੇ ਆਪਾਂ ਦਿਖਾਉਣੇ ਆ ਮਾਹੌਲ ਇਹਦਾ। ਇੱਦਾਂ ਦੇ ਜੱਟ ਨੇ ਮੇਲੇ ਲਾ ਦੇ। ਇਹ ਆ ਦੋਸਤੋ ਤੁੰਗ ਵਾਲੀ ਮੰਡੀ ਜੀ, ਬਠਿੰਡੇ ਦੇ ਕੋਲੇ ਲੱਗਦੀ ਹੈ, ਪਿੰਡ ਤੁੰਗ ਵਾਲੀ। ਦੇਖੋ ਤੁਸੀਂ ਮਾਹੌਲ, ਇਹ ਤਾਂ ਬਾਈ ਘੋੜੀਆਂ ਦੀ ਮੰਡੀ ਤੋਂ ਵੀ ਤਕੜੀ ਮੰਡੀ ਹੋਈ ਪਈ ਹੈ। ਇੰਨਾ ਇਕੱਠ ਤਾਂ ਕਦੇ ਮੁਕਤਸਰ ਮੇਲੇ 'ਤੇ ਵੀ ਨਹੀਂ ਹੁੰਦਾ ਸੀਗਾ ਜਿੰਨਾ ਇੱਥੇ ਹੁੰਦਾ। ਹਾਂ, ਆਏ ਵੀਰਵਾਰ, ਅੱਜ ਵੀਰਵਾਰ ਹੀ ਨਾ, ਆਏ ਵੀਰਵਾਰ ਲੱਗਦੀ। ਦੇਖੋ ਤੁਸੀਂ ਕਿੱਡੇ ਕਿੱਡੇ ਬੱਕਰੇ ਆ, ਦੇਖੋ ਖੜਾ ਕਿੱਡਾ ਸੋਹਣਾ ਬੱਕਰਾ। ਅਤੇ ਦੋਸਤੋ ਆ ਗਿਆ ਜੀ ਬਾਈ ਦਾ ਫਾਰਮ, ਡਾਕਟਰ ਦਾ, ਜਿਹੜਾ ਤੁੰਗ ਵਾਲੀ ਮੰਡੀ ਦਾ ਮੋਢੀ ਬੰਦਾ ਜੀ। ਇਹ ਜਿਹੜੇ ਬੰਦੇ ਨੇ ਇੱਥੇ ਮੰਡੀ ਲਾਉਣ ਲਾਈ ਹੈ, ਟਿੱਬਿਆਂ 'ਚ ਮੇਲਾ ਲਾਉਣ ਲੱਗਿਆ, ਇੰਨੇ ਲੋਕ ਸੱਦੇ, ਇੰਨੇ ਲੋਕ ਆਉਣ ਲਾਏ ਆ, ਅਤੇ ਬਾਈ ਦੇ ਕਰਕੇ ਆ। ਅਤੇ ਬਾਈ ਦਾ ਬਹੁਤ ਸੋਹਣਾ ਫਾਰਮ ਬਣਾਇਆ, ਵਿੱਚ ਹੀ ਬੱਕਰੀਆਂ ਦਾ ਅਤੇ ਵਿੱਚ ਹੀ ਘੋੜੀਆਂ ਦਾ। ਅਤੇ ਤੁਹਾਨੂੰ ਦਿਖਾਉਣੇ ਆ ਘੋੜੀਆਂ ਵੀ ਇਹਦੇ ਵਿੱਚ ਆਪਾਂ। ਦੋਸਤੋ ਇਹ ਆ ਗਿਆ ਜੀ ਬਾਈ ਡਾਕਟਰ ਦੀਆਂ ਆਪਦੀਆਂ ਬੱਕਰੀਆਂ ਹੈਗੀਆਂ ਫਾਰਮ 'ਚ, ਜਿਹੜੀਆਂ ਇਹਨਾਂ ਕੋਲ ਰੱਖੀਆਂ ਪਈਆਂ ਹੈਗੀਆਂ ਬਰਬਰੀ। ਇੱਧਰ ਲਾਇਆ ਜੀ ਲੰਗਰ ਚਾਹ ਦਾ ਅਤੇ ਰੋਟੀ ਵਗੈਰਾ ਦਾ, ਅਤੇ ਬਾਈ ਦੀਆਂ ਆਪਦੀਆਂ ਬੱਕਰੀਆਂ ਜੀ ਡਾਕਟਰ ਸਾਹਿਬ। ਇਹ ਡਾਕਟਰ ਦੀਆਂ ਬੱਕਰੀਆਂ ਜੀ। ਲੇਬਰ ਨਾਲ ਹੀ ਜੇ ਆਪਾਂ ਲੇਬਰ ਚੰਗੀ, ਆਪਣਾ ਮੈਨੇਜਮੈਂਟ ਚੰਗਾ ਹੈਗਾ, ਤੇ ਇਸ ਕੰਮ ਦੀ ਕਮਾਈ ਹੈਗੀ ਹੈ ਜੀ, ਤੇ ਕੰਮ ਕਰਨ ਦਾ ਫਾਇਦਾ। ਜੇ ਆਪਣੇ ਕੋਲ ਲੇਬਰ ਹੈ ਨੀ, ਆਪਣੇ ਕੋਲ ਜਗ੍ਹਾ ਹੈ ਨੀ, ਠੀਕ ਹੈ, ਆਪਣੇ ਕੋਲ ਪੈਸਾ ਘੱਟ ਵੱਧ ਹੈ, ਕੋਈ ਪੂਰੇ ਦੋ ਤੁਹਾਨੂੰ ਹੈ ਨਾ, ਉਹ ਕੰਮ ਕਰਨ ਦਾ ਇੱਕ ਦੋ ਦਾ ਟੱਕਾ ਵੀ ਫਾਇਦਾ ਨਹੀਂ, ਜਿਵੇਂ ਦਾਦਾ ਜਿਵੇਂ ਬੈਠੇ ਤੇ ਬਸ ਠੀਕ ਹੈ। ਹਾਂਜੀ ਦੋਸਤੋ, ਇਹ ਹੈ ਜੀ ਡਾਕਟਰ ਦਾ ਫਾਰਮ, ਤੁੰਗ ਵਾਲੀ ਘੋੜੀਆਂ ਦਾ ਫਾਰਮ ਹੈ ਜੀ ਇਹ। ਅਤੇ ਕਾਫੀ ਵਧੀਆ ਮੈਨੇਜਮੈਂਟ ਕੀਤੀ ਹੋਈ ਹੈ ਡਾਕਟਰ ਸਾਹਿਬ ਨੇ, ਬਹੁਤ ਸੋਹਣੇ ਸ਼ੈੱਡ ਪਾਏ ਆ ਜੀ, ਲੈਟਰ ਲੱਗੇ ਹੋਏ ਆ, ਅਤੇ ਕਮਰੇ ਬਹੁਤ ਸੋਹਣੇ ਬਣੇ ਆ ਘੋੜੀਆਂ ਦੇ। ਦੇਖੋ ਤੁਸੀਂ ਕਮਰੇ ਆ ਜੀ, ਕਮਰਿਆਂ ਦੇ ਅੱਗੇ ਬਰਾਂਡੇ ਪਾਏ ਹੋਏ ਆ। ਚਲੋ ਕੋਈ ਬਾਤ ਨੀ ਭਾਈ। ਇਹ 3000 ਹੈ।
ਮੈਨੂੰ ਮੈਂ ਚੱਲਿਆ ਜਾਂ ਕੋਈ ਨੀ।